Good morning, BSc Nursing third year students. So today we are going to start revision classes of MSN 2. So let's we discuss about Myasthenia Gravis. So Myasthenia Gravis. So Myasthenia Gravis means gravis word means like ਆਪਾਂ ਬੋਲਦੇ ਨੇ ਕਿ means ਕਬਰ ਠੀਕ ਹੈ means ਜਿੱਥੇ ਆਪਾਂ ਡੈਡ ਪਰਸਨਸ ਨੂੰ ਮੀਨਸ ਦਫਨਾਉਂਦੇ ਆ ਠੀਕ ਹੈ ਸੋ ਮਾਈਸੀਨੀਆ ਗ੍ਰੈਵਿਸ ਮੀਨਸ ਕੀ ਹੈ ਕਿ ਮਸਲਸ ਜਿਹੜੇ ਹੈਗੇ ਆ ਇੰਨੇ ਜ਼ਿਆਦਾ ਵੀਕ ਹੋ ਜਾਂਦੇ ਆ ਪਰਸਨ ਦੇ ਠੀਕ ਹੈ ਮੀਨਸ ਮਸਲ ਵੀਕਨੈਸ ਜਿਹੜੀ ਹੈਗੀ ਆ ਉਹ means ਇੱਕ ਫੇਟਲ ਕੰਡੀਸ਼ਨ means ਇਸ ਕੰਡੀਸ਼ਨ ਦੇ ਵਿੱਚ ਫੇਟਲ ਕੰਡੀਸ਼ਨ ਹੋ ਜਾਂਦੀ ਹੈ ਠੀਕ ਹੈ ਸੋ ਮਾਈਸੀਨੀਆ ਗ੍ਰੇਵਿਸ Myasthenia gravis an autoimmune disorder. So Myasthenia gravis is a autoimmune disorder affecting the myoneural junction, is characterized by varying degree of weakness of the voluntary muscles. So previously we have discussed ਕਿ ਜਿਹੜੀ ਮਾਈਸੀਨੀਆ ਗ੍ਰੈਵਿਸ ਹੈਗੀ ਆ ਇਹਦੇ ਵਿੱਚ ਕੀ ਹੁੰਦਾ ਐਕਸਟ੍ਰੀਮ ਮਸਲ ਵੀਕਨੈਸ ਹੋ ਜਾਂਦੀ ਆ ਠੀਕ ਹੈ ਮਸਲ ਵੀਕਨੈਸ ਹੋ ਜਾਂਦੀ ਆ ਠੀਕ ਹੈ ਡਿਊ ਟੂ ਆਟੋ ਇਮਿਊਨ ਡਿਸਆਰਡਰ ਐਕਚੁਅਲੀ ਓਕੇ ਵਾਟ ਇਜ਼ ਆਟੋ ਇਮਿਊਨ ਡਿਸਆਰਡਰ ਆਟੋ ਇਮਿਊਨ ਡਿਸਆਰਡਰਸ ਦੇ ਵਿੱਚ ਕੀ ਹੁੰਦਾ ਕਿ ਸਮਟਾਈਮ ਕੀ ਹੁੰਦਾ ਆਪਣੀ ਮੀਨਸ ਨਾਰਮਲ ਫਿਨੋਮੀਨਾ ਦੇ ਵਿੱਚ ਕੀ ਹੁੰਦਾ ਆਪਣੀ ਜਿਹੜੀ ਬਾਡੀ ਹੈਗੀ ਆ ਮੀਨਸ ਜਦੋਂ ਕੋਈ ਐਂਟੀਜਨ ਆਪਣੀ ਬਾਡੀ ਦੇ ਅੰਦਰ ਐਂਟਰ ਕਰਦਾ ਤਾਂ ਉਸ ਦੇ ਅਗੇਂਸਟ ਉਹ ਐਂਟੀਬਾਡੀਜ਼ ਪ੍ਰੋਡਿਊਸ ਕਰਨੇ ਸਟਾਰਟ ਕਰਦੀ ਹੈ ਅਤੇ ਉਹ ਐਂਟੀਬਾਡੀਜ਼ ਕੀ ਕਰਦੇ ਆ ਉਸ ਐਂਟੀਜਨ ਨੂੰ ਕਿਲ ਕਰਨ ਦੇ ਵਿੱਚ ਹੈਲਪ ਕਰਦੇ ਆ ਮੀਨਸ ਜੋ ਵੀ ਇਨਫੈਕਸ਼ਨ ਹੁੰਦੀ ਆ ਬਾਡੀ ਦੇ ਵਿੱਚ ਉਹ ਇਨਫੈਕਸ਼ਨ ਨੂੰ ਮੀਨਸ ਰਿਡਿਊਸ ਕਰਨ ਦੇ ਵਿੱਚ ਹੈਲਪ ਕਰਦੇ ਆ ਠੀਕ ਹੈ ਬਟ ਆਟੋ ਇਮਿਊਨ ਡਿਸਆਰਡਰ ਦੇ ਵਿੱਚ ਕੀ ਹੁੰਦਾ ਅਨਫੋਰਚੂਨੇਟਲੀ ਕੁਛ ਕੇਸਿਸ ਆਪਣੇ ਕੋਲ ਐਵੇਂ ਦੇ ਹੁੰਦੇ ਆ ਕਿ ਉਹਨਾਂ ਕੇਸਿਸ ਦੇ ਵਿੱਚ ਕੀ ਹੁੰਦਾ ਕਿ ਜਿਹੜਾ ਆਪਣਾ ਇਮਿਊਨ ਸਿਸਟਮ ਹੈਗਾ ਠੀਕ ਹੈ ਇਮਿਊਨ ਸਿਸਟਮ ਨੋਰਮਲੀ ਕੀ ਕਰ ਰਿਹਾ ਸੀਗਾ ਐਂਟੀਜਨ ਦੇ ਅਗੇਂਸਟ ਵਰਕ ਕਰ ਰਿਹਾ ਸੀ ਬਟ ਇਸ ਕੰਡੀਸ਼ਨ ਦੇ ਵਿੱਚ ਕੀ ਹੋਏਗਾ ਕਿ ਜਿਹੜਾ ਆਪਣਾ ਇਮਿਊਨ ਸਿਸਟਮ ਆ ਉਹ ਕੀ ਕਰਦਾ ਮੀਨਸ ਕੁਛ ਆਪਣੇ ਟਿਸ਼ੂਜ਼ ਜਿਹੜੇ ਹੈਗੇ ਆ ਉਹਨਾਂ ਦੀ ਜਿਹੜੀ ਐਕਸਟਰਨਲ ਰਿਜ਼ੈਂਬਲੈਂਸ ਹੁੰਦੀ ਹੈ ਸਟਰਕਚਰ ਦੀ ਰਿਜ਼ੈਂਬਲੈਂਸ ਹੁੰਦੀ ਆ ਉਹ ਐਂਟੀਜਨਸ ਦੇ ਨਾਲ ਕੀ ਹੁੰਦੀ ਆ ਰਿਜ਼ੈਂਬਲ ਹੁੰਦੀ ਹੈ ਠੀਕ ਹੈ ਤਾਂ ਇਸ ਕੰਡੀਸ਼ਨ ਦੇ ਵਿੱਚ ਕੀ ਹੁੰਦਾ ਆਟੋ ਇਮਿਊਨ ਡਿਜ਼ੀਜ਼ ਕੰਡੀਸ਼ਨ ਦੇ ਵਿੱਚ ਜਿਹੜੀ ਆਪਣੀ ਬਾਡੀ ਦੇ ਵਿੱਚ ਐਂਟੀਬਾਡੀਜ਼ ਪ੍ਰੋਡਿਊਸ ਹੋ ਰਹੀਆਂ ਨੇ ਉਹ ਐਂਟੀਬਾਡੀਜ਼ ਕੀ ਕਰਦੇ ਆ ਆਪਣੀ ਟਿਸ਼ੂਜ਼ ਨੂੰ ਇਨਗਲਫ ਕਰਨਾ ਸਟਾਰਟ ਕਰ ਦਿੰਦੇ ਡੈਮੇਜ ਕਰਨਾ ਸਟਾਰਟ ਕਰ ਦਿੰਦੇ ਠੀਕ ਹੈ ਸੋ ਆਟੋ ਇਮਿਊਨ ਡਿਸਆਰਡਰਸ ਦੇ ਵਿੱਚ ਵੀ ਕੀ ਹੁੰਦਾ ਜਿਹੜਾ ਮਾਈਸੀਨੀਆ ਗ੍ਰੈਵਿਸ ਹੈਗਾ ਇਹ ਇੱਕ ਆਟੋ ਇਮਿਊਨ ਡਿਸਆਰਡਰ ਹੈ ਠੀਕ ਹੈ ਆਟੋ ਇਮਿਊਨ ਡਿਸਆਰਡਰ ਆ ਡੈਟ ਅਫੈਕਟ ਦਾ ਮਾਇਓਨਿਊਰਲ ਜੰਕਸ਼ਨ ਮੀਨਸ ਜਿਹੜੇ ਆਪਣੇ ਮਸਲਸ ਹੈਗੇ ਆ ਠੀਕ ਹੈ ਮੀਨਸ ਜਿੱਥੇ ਮਾਇਓਨਿਊਰਲ ਜੰਕਸ਼ਨ ਪ੍ਰੈਜ਼ੈਂਟ ਹੈਗਾ ਠੀਕ ਹੈ ਮੀਨਸ ਜਿਹੜੇ ਮਸਲਸ ਹੈਗੇ ਆ ਉਹਨਾਂ ਦੀ ਕੰਟਰੈਕਸ਼ਨ ਹੁੰਦੀ ਹੈ ਠੀਕ ਹੈ ਉੱਥੇ ਜਿਹੜੇ ਰਿਸੈਪਟਰਸ ਹੁੰਦੇ ਆ ਠੀਕ ਹੈ ਜਿਹੜੇ ਰਿਸੈਪਟਰਸ ਨੂੰ ਸਿਗਨਲ ਮਿਲਦਾ ਮਸਲ ਕੰਟਰੈਕਸ਼ਨ ਲਈ ਠੀਕ ਹੈ ਉਹ ਮਸਲਸ ਕੀ ਹੁੰਦੇ ਆ ਮੀਨਸ ਉਹ ਜੰਕਸ਼ਨ ਜਿਹੜਾ ਹੈਗਾ ਉਹ ਡੈਮੇਜ ਹੋ ਜਾਂਦਾ ਡਿਊ ਟੂ ਆਟੋ ਇਮਿਊਨ ਡਿਜ਼ੀਜ਼ ਕਰਕੇ ਠੀਕ ਹੈ ਉਸ ਕੰਡੀਸ਼ਨ ਦੇ ਵਿੱਚ ਕੀ ਹੋਏਗਾ ਜਿਹੜੇ ਮਸਲਸ ਹੈਗੇ ਮਸਲਸ ਦੀ ਐਕਟੀਵਿਟੀ ਜਿਹੜੀ ਹੈਗੀ ਆ ਉਹ ਰਿਡਿਊਸ ਹੋ ਜਾਂਦੀ ਹੈ ਮਸਲ ਕੰਟਰੈਕਸ਼ਨ ਨਹੀਂ ਹੋਏਗੀ ਸਵੀਅਰ ਮਸਲ ਵੀਕਨੈਸ ਹੋਏਗੀ ਮਸਲ ਪੇਨ ਹੋਏਗੀ ਠੀਕ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਆਪਣੇ ਕੋਲ ਜਿਹੜੀ ਕੰਡੀਸ਼ਨ ਅਰਾਈਜ਼ ਹੁੰਦੀ ਹੈ ਡੈਟ ਇਜ਼ ਮਾਈਸੀਨੀਆ ਗ੍ਰੈਵਿਸ ਸੋ ਨੈਕਸਟ ਇਜ਼ ਪੈਥੋਫਿਜ਼ੀਓਲੋਜੀ ਠੀਕ ਹੈ ਸੋ ਪੈਥੋਫਿਜ਼ੀਓਲੋਜੀ ਨੋਰਮਲ ਪੈਥੋਫਿਜ਼ੀਓਲੋਜੀ ਪਹਿਲਾਂ ਆਪਾਂ ਡਿਸਕਸ ਕਰ ਲੈਂਦੇ ਹਾਂ ਨੋਰਮਲ ਪੈਥੋਫਿਜ਼ੀਓਲੋਜੀ ਦੇ ਵਿੱਚ ਕੀ ਹੁੰਦਾ ਨੈਚੁਰਲੀ ਅ ਕੈਮੀਕਲ ਇੰਪਲਸ ਇਜ਼ ਪ੍ਰੈਸਿਪਿਟੇਟਿਡ ਦ ਰਿਲੀਜ਼ ਆਫ ਐਸੀਟਾਈਲਕੋਲਿਨ ਫਰੋਮ ਦ ਵੈਸੀਕਲਸ ਔਨ ਦ ਨਰਵ ਟਰਮੀਨਲਸ ਐਟ ਦ ਮਾਇਓਨਿਊਰਲ ਜੰਕਸ਼ਨ ਠੀਕ ਹੈ ਸੋ ਇੱਥੇ ਡਾਇਗਰਾਮ ਦੇ ਵਿੱਚ ਕੀ ਹੈ ਦਿਸ ਇਜ਼ ਅ ਮਾਇਓਨਿਊਰਲ ਜੰਕਸ਼ਨ ਠੀਕ ਹੈ ਇਸ ਸਾਈਡ ਆਪਣੇ ਕੋਲ ਕੀ ਆ ਮਸਲਸ ਐਂਡ ਪਲੇਟ ਪ੍ਰੈਜ਼ੈਂਟ ਹੈਗੀ ਆ ਠੀਕ ਹੈ ਮਸਲਸ ਔਰ ਇੱਧਰ ਆਪਣੇ ਕੋਲ ਕੀ ਆ ਨਰਵ ਟਰਮੀਨਲਸ ਜਿਹੜੇ ਹੈਗੇ ਆ ਉਹ ਪ੍ਰੈਜ਼ੈਂਟ ਆ ਠੀਕ ਹੈ ਐਕਸੋਨ ਇੱਧਰ ਪ੍ਰੈਜ਼ੈਂਟ ਹੈ ਠੀਕ ਹੈ ਇੱਧਰ ਨਰਵ ਟਰਮੀਨਲਸ ਆ ਗਏ ਠੀਕ ਹੈ ਹੁਣ ਨਰਵ ਟਰਮੀਨਲਸ ਦੇ ਵਿੱਚ ਆਪਣੇ ਕੋਲ ਕੀ ਪਿਆ ਐਸੀਟਾਈਲਕੋਲਾਈਨ ਵੈਸੀਕਲਸ ਪਏ ਆ ਠੀਕ ਹੈ ਹੁਣ ਜਦੋਂ ਮਸਲ ਕੰਟਰੈਕਸ਼ਨ ਹੋਣੀ ਆ ਨੋਰਮਲ ਫਿਜ਼ੀਓਲੋਜੀ ਦੇ ਵਿੱਚ ਠੀਕ ਹੈ ਇਹ ਐਕਸੋਨਸ ਦੇ ਟਰਮੀਨਲ ਐਂਡਸ 'ਤੇ ਆਪਣੇ ਕੋਲ ਕੀ ਪਏ ਆ ਐਸੀਟਾਈਲਕੋਲਾਈਨ ਵੈਸੀਕਲਸ ਪਏ ਆ ਠੀਕ ਹੈ ਹੁਣ ਜਦੋਂ ਐਸੀਟਾਈਲਕੋਲਾਈਨ ਵੈਸੀਕਲਸ ਕੰਟਰੈਕਟ ਹੋਣਗੇ ਠੀਕ ਹੈ ਇਹਨਾਂ 'ਚੋਂ ਐਸੀਟਾਈਲਕੋਲਾਈਨ ਜਿਹੜਾ ਹੈਗਾ ਠੀਕ ਹੈ ਉਹ ਰਿਲੀਜ਼ ਹੋਏਗਾ ਔਰ ਆਪਣੇ ਕੋਲ ਮੋਟਰ ਐਂਡ ਪਲੇਟ 'ਤੇ ਕੀ ਪਏ ਆ ਐਸੀਟਾਈਲਕੋਲਿਨ ਰਿਸੈਪਟਰਸ ਪਏ ਆ ਠੀਕ ਹੈ ਐਸੀਟਾਈਲਕੋਲਿਨ ਰਿਸੈਪਟਰਸ ਨੇ ਕੀ ਕਰਨਾ ਐਸੀਟਾਈਲਕੋਲਿਨ ਜਿਹੜੇ ਹੈਗੇ ਆ ਇਹਨਾਂ ਨੂੰ ਵੈਸੀਕਲਸ ਤੋਂ ਜਿਹੜੇ ਆ ਰਹੇ ਆ ਉਹਨਾਂ ਨੂੰ ਇਹਨਾਂ ਨੇ ਰਿਸੀਵ ਕਰ ਲੈਣਾ ਠੀਕ ਹੈ ਜਿਵੇਂ ਹੀ ਇਹਨਾਂ ਦੀ ਬਾਈਂਡਿੰਗ ਹੋਏਗੀ
ठीक है एसिटाइलकोलिन ਨੂੰ ਰਿਸੈਪਟਰਸ ਜਿਹੜੇ ਹੈਗੇ ਆ ਬਾਈਂਡ ਹੋਣਗੇ ਠੀਕ ਹੈ ਉਹਦੇ ਨਾਲ ਕੀ ਹੋਏਗਾ ਜਿਹੜੀ ਮਸਲ ਕੰਟਰੈਕਸ਼ਨ ਹੋਏਗੀ ਠੀਕ ਹੈ ਨਾਰਮਲ ਕੰਡੀਸ਼ਨ ਦੇ ਵਿੱਚ ਮਸਲ ਕੰਟਰੈਕਸ਼ਨ ਹੋਏਗੀ ਮੀਨਸ ਨਾਰਮਲ ਮਸਲ ਕੰਟਰੈਕਸ਼ਨ ਦੇ ਲਈ ਆਪਾਂ ਨੂੰ ਐਸਿਟਾਈਲਕੋਲਾਈਨ ਜਿਹੜੇ ਹੈਗੇ ਆ ਉਹ ਰਿਕੁਆਇਰਡ ਹੈਗੇ ਆ ਠੀਕ ਹੈ ਤਾਂ ਉਹਦੇ ਲਈ ਆਪਣੇ ਕੋਲ ਐਂਡ ਮਸਲ ਐਂਡ ਪਲੇਟ ਤੇ ਕੀ ਹੋਣੇ ਚਾਹੀਦੇ ਆ ਐਸਿਟਾਈਲਕੋਲਾਈਨ ਰਿਸੈਪਟਰਸ ਨੇ ਕੀ ਕਰਨਾ ਐਸਿਟਾਈਲਕੋਲਿਨਸ ਨੂੰ ਕੀ ਕਰਨਾ ਰਿਸੀਵ ਕਰਨਾ ਜਿਵੇਂ ਹੀ ਇਹਨਾਂ ਦੀ ਬਾਈਂਡਿੰਗ ਹੋਏਗੀ ਤਾਂ ਉਹਦੇ ਨਾਲ ਮਸਲ ਕੰਟਰੈਕਸ਼ਨ ਹੋਏਗੀ ਡੈਟ ਇਜ਼ ਨਾਰਮਲ ਫਿਜ਼ੀਓਲੋਜੀ ठीक है जी अपनी बॉडी प्रेजेंट होती है सो नॉर्मली अ कैमिकल इम्पल्सिस प्रेसिपिटेट्स द रिलीज ऑफ द एसिटाइलकोलिन फ्रॉम द वेसिकल्स ऑन द नर्व टर्मिनल्स एट द मायोन्यूरल जंक्शन so acetylcholine attached to the receptor site on the motor end plate and stimulating the muscle contraction ठीक है जिवें ही वो ਜਿਹੜੇ ਆਪਣੇ ਕੋਲ ਐਸੀਟਾਈਲਕੋਲੀਨ ਹੈਗੇ ਆ ਉਹ ਰਿਸੈਪਟਰਸ ਦੇ ਨਾਲ ਅਟੈਚ ਹੋਣਗੇ ਉਹਦੇ ਨਾਲ ਕੀ ਹੋਏਗੀ ਮਸਲ ਕੰਟਰੈਕਸ਼ਨ ਹੋਏਗੀ ਸੋ ਕੰਟੀਨਿਊਅਸ ਬਾਈਂਡਿੰਗ ਆਫ ਦ ਐਸੀਟਾਈਲਕੋਲੀਨ ਟੂ ਦ ਰਿਸੈਪਟਰ ਸਾਈਟ ਇਜ਼ ਰਿਕੁਆਇਰਡ ਫॉर द ਮਸਲ ਕੰਟਰੈਕਸ਼ਨ ਟੂ ਬੀ ਸਸਟੇਨਡ ਠੀਕ ਹੈ ਮੀਨਸ ਨਾਰਮਲ ਫੰਕਸ਼ਨਿੰਗ ਦੇ ਲਈ ਜਿਹੜੇ ਐਸੀਟਾਈਲਕੋਲੀਨ ਰਿਸੈਪਟਰਸ ਹੈਗੇ ਆ ਉਸ ਐਂਡ ਮੋਟਰ ਐਂਡ ਸਾਈਡ ਤੇ ਪ੍ਰੈਜ਼ੈਂਟ ਹੋਣੇ ਜ਼ਰੂਰੀ ਆ ਠੀਕ ਹੈ ਮੀਨਸ ਉਹਦੇ ਨਾਲ ਕੀ ਹੋਏਗਾ ਕੰਟੀਨਿਊਅਸ ਐਸੀਟਾਈਲਕੋਲੀਨ ਦੀ ਹੈਗੀ ਆ ਜਿਹੜੀ ਬਾਈਂਡਿੰਗ ਹੋਏਗੀ ਠੀਕ ਹੈ ਉਹਦੇ ਨਾਲ ਮਸਲ ਕੰਟਰੈਕਸ਼ਨ ਜਿਹੜੀ ਹੈਗੀ ਆਪਣੇ ਕੋਲ ਰੈਗੂਲਰ ਹੋਏਗੀ ਠੀਕ ਹੈ ਨਾਰਮਲ ਫਿਜ਼ੀਓਲੋਜੀ ਬਟ ਆਪਣੇ ਕੋਲ ਮਾਈਸੀਨੀਆ ਗ੍ਰੇਵਿਸ ਦੀ ਕੰਡੀਸ਼ਨ ਦੇ ਵਿੱਚ ਕੀ ਹੋ ਰਿਹਾ ਠੀਕ ਹੈ ਆਪਾਂ ਪਿੱਛੇ ਡਿਸਕਸ ਕੀਤਾ ਸੀ ਕਿ ਇਹ ਡਿਊ ਟੂ ਆਟੋ ਇਮਿਊਨ ਡਿਜ਼ੀਜ਼ ਠੀਕ ਹੈ ਆਟੋ ਇਮਿਊਨ ਡਿਜ਼ੀਜ਼ ਕੰਡੀਸ਼ਨ ਦੇ ਵਿੱਚ ਕੀ ਹੋ ਰਿਹਾ ਐਂਟੀਬੋਡੀਜ਼ ਪ੍ਰੋਡਿਊਸ ਹੋ ਰਹੇ ਆ ਠੀਕ ਹੈ ਤਾਂ ਹੁਣ ਉਹ ਐਂਟੀਬੋਡੀਜ਼ ਨੇ ਕੀ ਕਰਨਾ ਜਿਹੜੇ ਆਪਣੇ ਕੋਲ ਇੱਥੇ ਮੋਟਰ ਐਂਡ ਪਲੇਟ ਤੇ ਐਸੀਟਾਈਲਕੋਲੀਨ ਰਿਸੈਪਟਰਸ ਪਏ ਸੀ ਠੀਕ ਹੈ ਉਹ ਰਿਸੈਪਟਰਸ ਨੂੰ ਕੀ ਕਰਨਾ ਐਂਟੀਬੋਡੀਜ਼ ਨੇ ਇਨਗਲਫ ਕਰਨਾ ਸਟਾਰਟ ਕਰ ਦੇਣਾ ਮੀਨਸ ਉਹਨਾਂ ਨੂੰ ਡੈਮੇਜ ਕਰ ਦੇਣਾ ठीक है तो हुण जो इत्थों एसीटाइलकोलीन आएगा ठीक है तो इत्थे बहुत फ्यू अपने को एसीटाइलकोलीन रिसैप्टर्स पे हैं ठीक है तो रिसैप्टर्स की जो बाइंडिंग नहीं होएगी मीनस इत्थे रिसैप्टर है ही नहीं एसीटाइलकोलीन उन्होंने रिसीव करने लई ठीक है तो जो बाइंडिंग नहीं होएगी तो उहदे नाल जिहड़ी मसल कंट्रैक्शन वो अपनी डिले हो जाएगी ठीक है मसल्स दे विच इन्नी ज़्यादा वीकनेस होएगी कि मसल कंट्रैक्ट ही नहीं कर पाएंगे मसल पेन सवीयर मसल पेन जिहड़ी हैगी आ वो इस कंडीशन दे विच प्रेजेंट होएगी ठीक है सो इन माइसीनिया ग्रेविस in mg auto antibodies directed at the acetylcholine receptor site impair the transmission of the impulses across the myoneural junction ठीक है उन्होंने की करना एसिटाइलकोलिन रिसैप्टर्स ਨੂੰ ਕੀ ਕਰ ਦੇਣਾ ਡੈਮੇਜ ਕਰ ਦੇਣਾ ਉਹਦੇ ਨਾਲ ਕੀ ਹੋਏਗੀ ਜਿਹੜੀ ਆਪਣੀ ਟਰਾਂਸਮਿਸ਼ਨ ਹੋ ਰਹੀ ਸੀਗੀ ਨਰਵਸ ਦੀ ठीक है वो इंपेयरमेंट इंपल्सिस दी ट्रांसमिशन नहीं हो पाएगी ठीक है एट मायोन्यूरल जंक्शन साइट पे ठीक है देयरफॉर फ्यूअर रिसेप्टर्स आर अवेलेबल फॉर द स्टिमुलेशन रिजल्टिंग वॉलंटरी मसल वीकनेस ठीक है एज अ रिजल्ट अपने को की होएगा मसल वीकनेस जी हैगी आ वो प्रेजेंट होएगी माइसीनिया ग्रेविस की कंडीशन दे विच ठीक है सो नैक्सट अपने को आ गया इटियोलॉजी एंड कॉजेज ऑफ माइसीनिया ग्रेविस सो फर्स्ट कॉज आ गया थाइमस ग्लैंड हाइपरप्लेजिया ठीक है मीनस जोड़ा थाइमस ट्यूमर हैगा उस कंडीशन दे विच की हुंदा जिहड़े थाइमस हैगा वो एंटीबॉडी प्रोड्यूस करता ठीक है थाइमस जोड़ा हैगा एंटीबॉडी प्रोडक्शन दे विच हैल्प करता ठीक है सो थाइमस ट्यूमर जो होएगा तो एक्सैसिव एंटीबॉडी प्रोडक्शन होएगी तो जो एक्सैसिव एंटीबॉडीज प्रोडक्शन होएगी उन्होंने की करना इत्थे जिहड़े एसीटाइलकोलिन रिसैप्टर्स हैगे उन्होंने डैमेज कर देना ठीक है जो एसीटाइलकोलिन रिसैप्टर को डैमेज करना स्टार्ट कर देंगे उहदे नाल की होएगा जिहड़ी इत्थे मायोन्यूरल जंक्शन ते नर्व इंपल्स की ट्रांसमिशन होनी सी फॉर मसल कंट्रैक्शन वो डिले हो जाएगी ठीक है डिक्रीज हो जाएगी नैक्सट अपने को कॉज आ गया ऑटो इम्यून डिजीज़ ठीक है ड्यू टू ऑटो इम्यून डिजीज़ दे विच की हैगा कि एक्सैसिव एंटीबॉडीज़ की प्रोडक्शन हो रही है और वो एंटीबॉडीज़ की करते हैं अपने जड़े रिक्वायर्ड रिसैप्टर्स हैगे हैं ठीक है एसीटाइलकोलिन रिसैप्टर्स उन्होंने डैमेज करना स्टार्ट कर देंगे वायरल इन्फेक्शन एंटीजन एंटीबॉडी रिएक्शन दीज ऑल आर द कॉजेज ऑफ माइसीनिया ग्रेविस नेक्स्ट आ गया क्लिनिकल मैनिफेस्टेशन clinical manifestation of myasthenia gravis so first manifestation is ptosis ठीक है ptosis means it is the earlier sign of the myasthenia gravis means drooping of the eyelid ठीक है drooping of the eyelid means ਜਿਹੜਾ ਆਪਣਾ upper eyelid ਹੈਗਾ ठीक है वो upper eyelid की ਹੁੰਦਾ कि ਜਦੋਂ ਆਪਾਂ ਵੇਕਿੰਗ ਪੋਜੀਸ਼ਨ ਦੇ ਵਿੱਚ ਹੁੰਨੇ ਆ ਤਾਂ ਉਹ ਲਿਡ ਓਪਨ ਹੋ ਜਾਂਦਾ ਠੀਕ ਹੈ ਬਟ ptosis ਦੀ ਕੰਡੀਸ਼ਨ ਦੇ ਵਿੱਚ ਕੀ ਹੋਏਗਾ ਜਿਹੜਾ ਉਹ eyelid ਆ ਉਹ ਓਪਨ ਨਹੀਂ ਹੋ ਪਾਏਗਾ ठीक है मीनस आई दे उपर मीनस वो मीनस शेड होया रहेगा ठीक है ड्रूपिंग ऑफ आईलिड नैक्सट आ गया डिप्लोपिया डबल विजन प्रेजेंट होएगा ठीक है वीकनेस ऑफ द मसल्स ऑफ द फेस एंड द
ਥਰੋਟ, ਠੀਕ ਹੈ। ਫੇਸ ਔਰ ਜਿਹੜੇ ਥਰੋਟ ਦੇ ਮਸਲਸ ਦੀ ਵੀਕਨੈਸ ਪ੍ਰੈਜੈਂਟ ਹੋਏਗੀ, ਠੀਕ ਹੈ। ਹੁਣ ਫੇਸ ਔਰ ਥਰੋਟ ਦੇ ਮਸਲਸ ਦੀ ਵੀਕਨੈਸ ਹੋਏਗੀ ਤਾਂ ਕੀ ਹੋਏਗਾ, ਆਪਾਂ ਨੂੰ ਸਵੋਲਿੰਗ ਦੇ ਵਿੱਚ ਪ੍ਰੋਬਲਮ ਆਏਗੀ, ਚਿਊ ਨਹੀਂ ਕਰ ਪਾਵਾਂਗੇ, ਠੀਕ ਹੈ। ਹੁਣ ਬੋਡੀ ਨੂੰ ਨਰਿਸ਼ਮੈਂਟ ਚਾਹੀਦੀ ਆ, ਠੀਕ ਹੈ। ਨਰਿਸ਼ਮੈਂਟ ਕਿੱਥੋਂ ਮਿਲਦੀ ਆਪਾਂ ਨੂੰ, ਫੂਡ ਦੇ ਥਰੂ। ਲੇਕਿਨ ਜਿਹੜੇ ਫੇਸ਼ੀਅਲ ਮਸਲਸ ਨੇ ਉਹ ਇੰਨੇ ਜ਼ਿਆਦਾ ਆਪਣੇ ਵੀਕ ਹੋ ਗਏ ਆ ਕਿ ਉਹ ਚਿਊ ਨਹੀਂ ਕਰ ਪਾਉਣਗੇ, ਠੀਕ ਹੈ। ਸੋ ਨੈਕਸਟ ਆ ਗਿਆ ਵੀਕਨੈਸ ਆਫ ਦਾ ਫੇਸ ਮਸਲਸ ਵਿਦ ਰਿਜ਼ਲਟ ਇਨ ਆ ਬਲੈਂਡ ਫੇਸ਼ੀਅਲ ਐਕਸਪ੍ਰੈਸ਼ਨ, ਠੀਕ ਹੈ। ਤਾਂ ਹੁਣ ਇਸ ਮਾਈਸੀਨੀਆ ਗ੍ਰੇਵਿਸ ਦੀ ਕੰਡੀਸ਼ਨ ਦੇ ਵਿੱਚ ਕੀ ਹੋਏਗਾ, ਜਿਹੜਾ ਪੇਸ਼ੈਂਟ ਹੋਏਗਾ ਉਹਦੇ ਬਲੈਂਡ ਫੇਸ਼ੀਅਲ ਐਕਸਪ੍ਰੈਸ਼ਨ ਹੋਣਗੇ, ਠੀਕ ਹੈ। ਕਿਉਂਕਿ ਫੇਸ਼ੀਅਲ ਮਸਲਸ ਦੀ ਵੀਕਨੈਸ ਹੋਣ ਕਰਕੇ ਕੀ ਹੋਏਗਾ, ਫੇਸ 'ਤੇ ਕੋਈ ਐਕਸਪ੍ਰੈਸ਼ਨ ਹੀ ਨਹੀਂ ਆਏਗਾ, ਠੀਕ ਹੈ। ਨੈਕਸਟ ਆ ਗਿਆ ਲੈਰਿੰਜੀਅਲ ਇਨਵੋਲਵਮੈਂਟ ਪ੍ਰੋਡਿਊਸਿਸ ਡਿਸਫੋਨੀਆ, ਵੋਇਸ ਇੰਪੇਅਰਮੈਂਟ, ਠੀਕ ਹੈ। ਫਰੈਂਜੀਅਲ ਮਸਲਸ ਦੀ ਜਿਹੜੀ ਇੰਪੇਅਰਮੈਂਟ ਹੋਣ ਕਰਕੇ ਕੀ ਹੋਏਗਾ, ਡਿਸਫੋਨੀਆ ਦੀ ਕੰਡੀਸ਼ਨ ਪ੍ਰੈਜੈਂਟ ਹੋਏਗੀ, ਮੀਨਸ ਵੋਇਸ ਇੰਪੇਅਰਮੈਂਟ ਹੋਏਗੀ ਪਰਸਨ ਦੀ। ਇਨਕਰੀਜ਼ ਰਿਸਕ ਆਫ ਦਾ ਚੌਕਿੰਗ ਐਂਡ ਦਾ ਐਸਪੀਰੇਸ਼ਨ, ਠੀਕ ਹੈ। ਚੌਕਿੰਗ ਐਂਡ ਐਸਪੀਰੇਸ਼ਨ, ਠੀਕ ਹੈ। GIT ਦੇ ਮਸਲਸ ਜਿਹੜੇ ਹੈਗੇ ਆ ਉਹ ਮੀਨਸ ਉਹਨਾਂ ਦੀ ਕੈਪੇਬਿਲਿਟੀ ਰਿਡਿਊਸ ਹੋ ਜਾਏਗੀ, ਠੀਕ ਹੈ। ਉੱਧਰੋਂ ਰੈਸਪੀਰੇਟਰੀ ਦੇ ਮਸਲਸ ਜਿਹੜੇ ਹੈਗੇ ਆ ਉਹ ਡਿਕਰੀਜ਼ ਹੋ ਜਾਣਗੇ, ਠੀਕ ਹੈ। ਹੁਣ ਜਦੋਂ GIT ਦੇ ਮਸਲ ਡਿਕਰੀਜ਼ ਹੋਣਗੇ, ਠੀਕ ਹੈ, ਅਗਰ ਪਰਸਨ ਕੁਛ ਵੀ ਖਾ ਰਿਹਾ, ਠੀਕ ਹੈ, ਤਾਂ ਉਹ ਕੀ ਹੋਏਗਾ, GIT ਟਰੈਕ 'ਚ ਜਾਣ ਦੀ ਬਜਾਏ ਕੀ ਹੋਏਗਾ, ਰੈਸਪੀਰੇਟਰੀ ਟਰੈਕ ਚਲੇ ਜਾਣਗੇ, ਠੀਕ ਹੈ। ਉਹਦੇ ਨਾਲ ਕੀ ਹੋਏਗਾ, ਐਸਪੀਰੇਸ਼ਨ ਔਰ ਚੌਕਿੰਗ ਦੇ ਜਿਹੜੇ ਸਾਈਨ ਹੈਗੇ ਆ ਉਹ ਆਪਣੇ ਕੋਲ ਇਨਕਰੀਜ਼ ਹੋ ਜਾਣਗੇ, ਠੀਕ ਹੈ। ਨੈਕਸਟ ਆ ਗਿਆ ਜਰਨਲਾਈਜ਼ਡ ਵੀਕਨੈਸ ਅਫੈਕਟ ਆਲ ਦਾ ਐਕਸਟ੍ਰੀਮਿਟੀਜ਼ ਐਂਡ ਇੰਟਰਕੋਸਟਲ ਮਸਲਸ, ਠੀਕ ਹੈ, ਰਿਜ਼ਲਟਿੰਗ ਇਨ ਡਿਕਰੀਜ਼ਡ ਵਾਈਟਲ ਕੈਪੈਸਿਟੀ ਐਂਡ ਰੈਸਪੀਰੇਟਰੀ ਫੇਲੀਅਰ, ਠੀਕ ਹੈ। ਹੁਣ ਜਦੋਂ ਜਿਹੜੇ ਆਪਣੇ ਕੋਲ ਇੰਟਰਕੋਸਟਲ ਮਸਲਸ ਹੈਗੇ, ਠੀਕ ਹੈ, ਉਹਨਾਂ ਦੀ ਵੀਕਨੈਸ ਹੋ ਜਾਏਗੀ, ਇੰਟਰਕੋਸਟਲ ਮਸਲਸ ਵਰਕ ਨਹੀਂ ਕਰਨਗੇ, ਠੀਕ ਹੈ। ਤਾਂ ਉਹਦੇ ਨਾਲ ਕੀ ਹੋਏਗਾ, ਲੰਗਸ ਦੀ ਐਕਟੀਵਿਟੀ 'ਤੇ ਇਫੈਕਟ ਹੋਏਗਾ, ਠੀਕ ਹੈ। ਵਾਈਟਲ ਕੈਪੈਸਿਟੀ ਜਿਹੜੀ ਹੈਗੀ ਆ ਲੰਗਸ ਦੀ ਉਹ ਡਿਕਰੀਜ਼ ਹੋ ਜਾਏਗੀ, ਰੈਸਪੀਰੇਟਰੀ ਫੇਲੀਅਰ ਦੇ ਚਾਂਸਿਸ ਜਿਹੜੇ ਹੈਗੇ ਆ ਉਹ ਇਨਕਰੀਜ਼ ਹੋ ਜਾਣਗੇ, ਠੀਕ ਹੈ। ਨੈਕਸਟ ਆਪਣੇ ਕੋਲ ਆ ਗਿਆ ਡਿਸਫੇਜੀਆ, due to weakness of the throat muscles, ਠੀਕ ਹੈ। ਥਰੋਟ ਮਸਲਸ ਦੀ ਵੀਕਨੈਸ ਹੋਣ ਕਰਕੇ ਕੀ ਹੋਏਗਾ, ਡਿਸਫੇਜੀਆ ਦੀ ਮੀਨਸ ਡਿਫੀਕਲਟੀ ਇਨ ਸਵੋਲਿੰਗ ਪ੍ਰੈਜੈਂਟ ਹੋਏਗਾ ਪਰਸਨ ਨੂੰ। ਡਿਸਫੋਨੀਆ, ਡਿਫੀਕਲਟੀ ਇਨ ਬਰੀਦਿੰਗ, ਠੀਕ ਹੈ। ਸੋ ਦੀਜ਼ ਆਲ ਆਰ ਦਾ ਕਲੀਨਿਕਲ ਮੈਨੀਫੈਸਟੇਸ਼ਨ। ਫਸਟ ਆਪਾਂ ਕੀ ਕੀਤਾ ਸੀ, ਡਰੂਪਿੰਗ ਆਫ ਆਈਲਿਡ, ਟੋਸਿਸ, डिप्लोपिया प्रेजेंट होएगा, ठीक है। देन वीकनेस ऑफ द मसल्स ऑफ द फेस एंड थ्रोट, ठीक है। वीकनेस ऑफ द फेस मसल विल रिजल्ट इन अ ब्लैंड फेशियल एक्सप्रेशन। डिस्फोनिया प्रेजेंट होएगा, इम्पेयरमेंट ऑफ द वॉइस ड्यू टू द लेरेंजियल इन्वॉल्वमेंट, ठीक है। इंक्रीज रिस्क ऑफ द चॉकिंग एंड एस्पिरेशन, ठीक है। नेक्स्ट डिक्रीज्ड वाइटल कैपेसिटी एंड इंक्रीज चांसेस ऑफ द रेस्पिरेटरी फेलियर ड्यू टू वीकनेस ऑफ द इंटरकॉस्टल मसल्स। डिस्फेजिया ड्यू टू वीकनेस ऑफ द थ्रोट मसल्स। डिस्फोनिया, डिफिकल्टी इन डिजनिया, डिफिकल्टी इन ब्रीदिंग प्रेजेंट होएगा, ठीक है। दीज ऑल आर द क्लिनिकल मैनिफेस्टेशन ऑफ द माइसीनिया ग्रेविस। नेक्स्ट अपने को आ गया असेसमेंट एंड डायग्नोस्टिक इवेल्युएशन। So till now we have discussed definition of Myasthenia gravis, then pathophysiology of Myasthenia gravis, etiological factors, then clinical manifestation of the Myasthenia gravis, ठीक है। सो नेक्स्ट अपने को आ गया डायग्नोस्टिक इवेल्युएशन एंड असेसमेंट फॉर Myasthenia gravis। सो फर्स्ट अपने को आ गया एसिटाइल कोलिन सिट्रेज टेस्ट, ठीक है, एंटीकोलिन सिट्रेज टेस्ट। दिस एजेंट स्टॉप द ब्रेकडाउन ऑफ द एसिटाइल कोलिन, thereby increasing the acetylcholine availability, ठीक है। एंटीकोलिन सिट्रेज टेस्ट की करेगा अपने को ਜਿਹੜਾ ਇਹਦੇ ਵਿੱਚ ਏਜੰਟ ਆਪਾਂ ਯੂਜ਼ ਕਰਦੇ ਆ, ਠੀਕ ਹੈ। ਉਹ ਕੀ ਕਰਨਗੇ, ਐਸੀਟਾਈਲਕੋਲਿਨ ਦੀ ਬ੍ਰੇਕਡਾਊਨ ਨੂੰ ਕੀ ਕਰਨਗੇ, ਉਹ ਸਟਾਪ ਕਰਨਗੇ, ਠੀਕ ਹੈ। ਉਹਦੇ ਨਾਲ ਕੀ ਹੋਏਗਾ, ਐਸੀਟਾਈਲਕੋਲਿਨ ਦੀ ਜਿਹੜੀ ਅਵੇਲੇਬਿਲਿਟੀ ਹੈਗੀ ਆ ਉਹ ਆਪਣੇ ਕੋਲ ਇਨਕਰੀਜ਼ ਹੋ ਜਾਏਗੀ, ਠੀਕ ਹੈ। ਨੈਕਸਟ ਇਹਦੇ ਵਿੱਚ ਆ ਗਿਆ ਐਂਡਰੋਪੀਅਮ ਕਲੋਰਾਈਡ, ਠੀਕ ਹੈ। ਟੈਂਸੋਲੋਇਨ is injected intravenously 2 mg at a time to the total of 10 mg, ठीक है। After 30 seconds of injection, the facial muscle weakness and ptosis should resolve for about 5 minutes. This immediate improvement in the muscle strength after administration of the agent represent a
ਪੋਜ਼ਿਟਿਵ ਟੈਸਟ ਐਂਡ ਯੂਜ਼ਲੀ ਕਨਫਰਮ ਦਾ ਡਾਇਗਨੋਸਿਸ। ਠੀਕ ਹੈ, ਨੈਕਸਟ ਹੁਣ ਆਪਾਂ ਇਹਦੇ ਵਿੱਚ ਕੀ ਕਰਦੇ ਹਾਂ, ਜਿਹੜਾ ਟੈਸਟ ਹੈਗਾ ਇਹਦੇ ਵਿੱਚ ਆਪਾਂ ਨੈਕਸਟ ਟੈਸਟ ਜਿਹੜਾ ਹੈਗਾ ਐਂਡਰੋਪੀਅਮ ਕਲੋਰਾਈਡ ਟੈਂਸੀਲੋਨ। ਠੀਕ ਹੈ, ਇਹ ਇੰਜੈਕਟ ਕਰਨਾ ਪੇਸ਼ੈਂਟ ਦੇ। ਠੀਕ ਹੈ, ਇਹਨੂੰ ਇੰਜੈਕਟ ਕਰਨ ਨਾਲ ਕੀ ਹੋਏਗਾ, 30 ਸੈਕਿੰਡ ਬਾਅਦ ਕੀ ਹੋਏਗਾ, ਪੇਸ਼ੈਂਟ ਦੇ ਵਿੱਚ ਜਿਹੜੇ ਕਲੀਨਿਕਲ ਮੈਨੀਫੈਸਟੇਸ਼ਨ ਪ੍ਰੈਜ਼ੈਂਟ ਸੀਗੇ ਲਾਈਕ ਟੋਸਿਸ ਦੀ ਕੰਡੀਸ਼ਨ ਹੈਗੀ ਆ। ਠੀਕ ਹੈ, ਔਰ ਜਿਹੜੀ ਮਸਲ ਸਟਰੈਂਥ ਸੀਗੀ ਉਹ ਪਰਸਨ ਦੀ ਇਨਕਰੀਜ਼ ਹੋ ਜਾਏਗੀ। ਠੀਕ ਹੈ, ਔਰ ਆਈ ਡਰੂਪਿੰਗ ਜਿਹੜੀ ਸੀਗੀ ਉਹ ਇੰਪਰੂਵ ਹੋ ਜਾਏਗੀ। ਠੀਕ ਹੈ, ਮੀਨਸ 5 ਮਿੰਟ ਬਾਅਦ ਅਗਰ ਇਹ ਕੰਡੀਸ਼ਨ ਇੰਪਰੂਵ ਹੋ ਰਹੀ ਆ ਤਾਂ ਇਟ ਮੀਨ ਕੀ ਆ ਕਿ ਉਹਦੇ ਵਿੱਚ ਜਿਹੜੇ ਮੀਨਸ ਐਸੀਟਾਈਲ ਕੋਲਿਨ ਰਿਸੈਪਟਰਸ ਹੈਗੇ ਆ, ਉਸ ਮੀਨਸ ਉਹ ਡੈਮੇਜ ਹੋਣ ਕਰਕੇ ਹੀ ਆਪਣੇ ਕੋਲ ਮੀਨਸ ਮਾਈਸੀਨੀਆ ਗ੍ਰੈਵਿਸ ਜਿਹੜਾ ਹੈਗਾ ਉਹ ਪੋਜ਼ਿਟਿਵ ਹੈਗਾ। ਠੀਕ ਹੈ, ਇਸ ਕੰਡੀਸ਼ਨ ਦੇ ਵਿੱਚ ਆਪਾਂ ਇਹ ਅਸੈਸ ਕਰਨਾ। ਨੈਕਸਟ ਆ ਗਿਆ ਐਂਟੀਡੋਟ atropine 0.4 mg. It should be available to control the side effect of the andropium, which include the bradycardia, sweating and cramping. ਸੋ ਜਿਹੜੀ ਆਪਾਂ ਡਰਗ ਦੇ ਰਹੇ ਹਾਂ ਡਾਇਗਨੋਸ ਕਨਫਰਮ ਕਰਨ ਲਈ ਐਂਡਰੋਪੀਅਮ ਕਲੋਰਾਈਡ। ਠੀਕ ਹੈ, ਤਾਂ ਇਹਦੇ ਕੁਝ ਸਾਈਡ ਇਫੈਕਟਸ ਹੈਗੇ ਆ। ਠੀਕ ਹੈ, ਉਹ ਸਾਈਡ ਇਫੈਕਟਸ ਕੀ ਆ, ਬ੍ਰੈਡੀਕਾਰਡੀਆ, ਸਵੈਟਿੰਗ ਔਰ ਕ੍ਰੈਂਪਿੰਗ ਕੌਜ਼ ਕਰਦੇ ਆ। ਠੀਕ ਹੈ, ਤਾਂ ਇਹ ਸਾਈਡ ਇਫੈਕਟਸ ਨੂੰ ਆਪਾਂ ਕੰਟਰੋਲ ਕਰਨ ਲਈ ਐਂਟੀਡੋਟ ਯੂਜ਼ ਕਰਨਾ ਹੈ, ਇਹਦਾ ਐਟਰੋਪਿਨ 0.4 mg ਜਿਹੜਾ ਹੈਗਾ ਆਪਾਂ ਉਹ ਯੂਜ਼ ਕਰਦੇ ਹਾਂ। ਠੀਕ ਹੈ, ਐਂਡਰੋਪੀਅਮ ਦੀ ਜਿਹੜੀ ਸਾਈਡ ਇਫੈਕਟਸ ਹੈਗੇ ਉਹਨਾਂ ਨੂੰ ਕੰਟਰੋਲ ਕਰਨ ਲਈ। ਨੈਕਸਟ ਆਪਣੇ ਕੋਲ ਆ ਗਿਆ, ਨੈਕਸਟ ਆਪਾਂ ਕੀ ਪਰਫੋਰਮ ਕਰਵਾਉਣਾ, next immunosuppressive therapy to reduce the production of the antibodies, corticosteroids suppress and the patients
immune response, thus decreasing the amount of the antibody production. As the corticosteroid doses is gradually increased and anticholinergic dose is decreased or lowered. Example prednisone, ठीक है, जिवें ही ਆਪਾਂ corticosteroid doses increase करनी है नाल ही ਆਪਾਂ anticholinergic ਦੀ ਜਿਹੜੀ ਹੈਗੀ ਆ डोज वो हौली हौली डिक्रीज़ करी चलांगे पेशेंट की, ठीक है. सो साइटोटॉक्सिक मेडिकेशन सच एज एजिथ्रोप्राइन, cyclophosphamide and cyclosporine reduce the circulating antibodies. So these drugs used to reduce the antibodies in the blood. सो नैक्सट अपने को आ गया प्लाज्मा फेरेसिस, ठीक है. नैक्सट मैडिकल मैनेजमेंट दे विच आपां प्लाज्मा फेरेसिस परफॉर्म करना पेशेंट का, ठीक है. सो प्लाज्मा एक्सचेंज इज़ अ टेक्नीक यूज टू ट्रीट एक्सर्बेशन द पेशेंट प्लाज्मा एंड द प्लाज्मा content are removed through a centrally placed large bore double lumen catheter. The blood cells and the antibody containing plasma are separated. Then the cells and plasma substitute are reinfused. Plasma exchange procedure produces a temporary reduction in the titer of circulatory antibodies, ठीक है. ਹੁਣ ਪਲਾਜ਼ਮਾ ਫੈਰੇਸਿਸ ਦੇ ਵਿੱਚ ਕੀ ਕਰਨਾ ਆਪਾਂ, ਪਲਾਜ਼ਮਾ ਜਿਹੜਾ ਹੈਗਾ ਪਲਾਜ਼ਮਾ ਦੇ ਰਿਮੂਵ ਕਰਨਾ ਬੋਡੀ ਚੋਂ ਪੇਸ਼ੈਂਟ ਦੇ, ਤੇ ਉਸ ਪਲਾਜ਼ਮਾ ਦੇ ਵਿੱਚ ਜਿਹੜੇ ਐਂਟੀਬੋਡੀ ਸਰਕੂਲੇਟ ਕਰ ਰਹੀਆਂ ਨੇ ਉਹ ਐਂਟੀਬੋਡੀਜ਼ ਨੂੰ ਆਪਾਂ ਸੈਪਰੇਟ ਕਰ ਲੈਣਾ, ਦੈਨ ਰੀਇਨਫਿਊਜ਼ ਦਾ ਪਲਾਜ਼ਮਾ ਇਨ ਦਾ ਕਲਾਇੰਟ, ठीक है. सो नैक्सट अपने को आ गया सर्जिकल मैनेजमेंट. सर्जिकल मैनेजमेंट ਦੇ ਵਿੱਚ ਆਪਾਂ ਕੀ ਕਰਨਾ, थायमैक्टमी, ठीक है, मीनस ਆਪਾਂ ਪਿੱਛੇ ਕਾਜ਼ਸ ਦੇ ਵਿੱਚ ਕੀਤਾ ਸੀ ਕਿ ਥਾਈਮਸ ਟਿਊਮਰ ਦੇ ਵਿੱਚ ਕੀ ਹੋ ਰਿਹਾ ਸੀ, ਐਂਟੀਬੋਡੀ ਪ੍ਰੋਡਕਸ਼ਨ ਆਪਣੇ ਕੋਲ ਜ਼ਿਆਦਾ ਹੋ ਰਹੀ ਸੀ, ਠੀਕ ਹੈ. ਤਾਂ ਉਸ ਕੰਡੀਸ਼ਨ ਅਗਰ ਮਾਈਸੀਨੀਆ ਗ੍ਰੈਵਿਸ ਥਾਈਮਸ ਦੇ ਟਿਊਮਰ ਕਰਕੇ ਹੋ ਰਿਹਾ, ਠੀਕ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਆਪਾਂ ਥਾਈਮੈਕਟਮੀ ਹੈ ਜਿਹੜੀ ਹੈਗੀ ਆ ਪਰਫੋਰਮ ਕਰਨੀ ਹੈ. ਥਾਈਮੈਕਟਮੀ ਇਜ਼ ਅ ਸਰਜੀਕਲ ਰਿਮੂਵਲ ਆਫ ਦਾ thymus gland, can produce antigens specific immunosuppression and result in the clinical improvement. Next complication आ गया myasthenia gravis से, ठीक है, myasthenia crisis and cholinergic crisis, ठीक है. These are the complication of the myasthenia gravis, ठीक है. So this is your assignment, ठीक है. सो वर्क ऑन द myasthenia gravis एंड cholinergic crisis, ठीक है. सो दैट्स ऑल अबाउट द myasthenia gravis. So in myasthenia gravis we have discussed about the definition of the myasthenia gravis. Myasthenia gravis is an autoimmune disorder affecting the myoneural junction. It is characterized by the varying degree of the weakness of the voluntary muscles, ठीक है. सो दिस इज़ द डेफिनेशन ऑफ माइसीनिया ग्रेविस. और पैथोफिजियोलॉजी ਦੇ ਵਿੱਚ ਕੀ ਕੀਤਾ ਸੀ ਆਪਾਂ, in myasthenia gravis auto antibodies directed at acetylcholine receptor site impair the transmission of the impulses across the myoneural junction. So therefore fewer receptors are available for the stimulation resulting in the वॉलंटरी मसल वीकनेस, ठीक है. सो नैक्सट आप इटियोलॉजी किया सी, इटियोलॉजी के अपने को थाइमस ग्लैंड द हाइपरप्लेजिया सीगा, ठीक है. ऑटोइम्यून डिजीज, वायरल इन्फेक्शन, एंटीजन एंटीबॉडी रिएक्शन, दीज ऑल कॉजेज द माइसीनिया ग्रेविस. नेक्स्ट इज क्लिनिकल मैनिफेस्टेशन. सो देयर इज टॉसिस, ठीक है. इट इज़ अ अर्लियर साइन ऑफ द माइसीनिया ग्रेविस. टॉसिस मीन ड्रूपिंग ऑफ द आईलिड. नेक्स्ट डिप्लोपिया. डिप्लोपिया मीन्स डबल विजन प्रेजेंट होएगा, वीकनेस ऑफ द मसल ऑफ द फेस एंड द थ्रोट. वीकनेस ऑफ द फेस मसल्स विल result in bland facial expression. Laryngeal involvement produces dysphonia, means voice impairment, increased risk of choking and aspiration. Generalized weakness affect all the extremities and intercostal muscle, resulting in decreased vital capacity and respiratory failure. Dysphagia due to weakness of the throat muscle. Dysphonia, difficulty in ब्रीदिंग, ठीक है. नैक्सट अपने को असैसमेंट एंड डायग्नोस्टिक एग्जामिनेशन आ गया, एवैल्यूएशन. सो ये आप हिस्टरी टेकिंग लैनी है परसन की, न्यूरोलॉजिकल एग्जामिनेशन परफॉर्म करना, ठीक है. रिफ्लैक्स न्यूरोलॉजिकल एग्जामिनेशन के अंडर आप परसन के रिफ्लैक्सिस चैक करने, मसल स्ट्रेंथ चैक करनी, मसल टोन चैक करनी है, ठीक है.
बैलेंस और कोआर्ਡੀਨੇਸ਼ਨ ਜਿਹੜਾ ਹੈਗਾ ਪਰਸਨ ਦਾ ਉਹ ਆਪਾਂ ਅਸੈਸ ਕਰਨਾ, ਠੀਕ ਹੈ। ਔਰ ਇਹਦੇ ਵਿੱਚ ਆਪਾਂ ਐਂਡਰੋਪੀਅਮ ਕਲੋਰਾਈਡ ਟੌਨਸਿਲੋਨ ਟੈਸਟ ਪਰਫੋਰਮ ਕਰਨਾ, ਠੀਕ ਹੈ। ਇਸ ਟੈਸਟ ਦੇ ਅੰਦਰ ਕੀ ਕਰਨਾ ਆਪਾਂ, ਜਿਹੜਾ ਐਂਡਰੋਪੀਅਮ ਹੈਗਾ ਉਹ ਇੰਟਰਾਵੀਨਸਲੀ 2 mg ਜਿਹੜਾ ਹੈਗਾ ਇੰਜੈਕਟ ਕਰਨਾ ਪੇਸ਼ੈਂਟ ਦੇ, ਠੀਕ ਹੈ। ਆਫਟਰ 5 ਮਿੰਟ ਬਾਅਦ ਆਪਾਂ ਕੀ ਦੇਖਦੇ ਹਾਂ ਕਿ ਜਿਹੜੇ ਫੇਸ਼ੀਅਲ ਮਸਲ ਵੀਕਨੈਸ ਔਰ ਟੋਸਿਸ ਪ੍ਰੈਜੈਂਟ ਸੀਗੇ, ਕਲੀਨਿਕਲ ਮੈਨੀਫੈਸਟੇਸ਼ਨ ਜਿਹੜੇ ਪ੍ਰੈਜੈਂਟ ਸੀਗੇ ਪੇਸ਼ੈਂਟ ਦੇ, ਉਹ ਆਫਟਰ 5 ਮਿੰਟ ਬਾਅਦ ਕੀ ਹੋ ਜਾਣਗੇ, ਉਹ ਰਿਜ਼ੋਲਵ ਹੋ ਜਾਣਗੇ, ਠੀਕ ਹੈ। ਮੀਨਸ ਅਗਰ ਐਂਡਰੋਪੀਅਮ ਇੰਜੈਕਟ ਕਰਨ ਤੋਂ ਬਾਅਦ ਵਿਦਿਨ 5 ਮਿੰਟ ਜਿਹੜੇ ਮੈਨੀਫੈਸਟੇਸ਼ਨ ਹੈਗੇ ਆ ਉਹ ਰਿਜ਼ੋਲਵ ਹੋ ਰਹੇ ਆ, ਤਾਂ ਇਟ ਮੀਨ ਕੀ ਆ ਕਿ ਆਪਣੇ ਕੋਲ ਜਿਹੜਾ ਇਹ ਟੈਸਟ ਹੈਗਾ ਉਹ ਪੋਜ਼ੀਟਿਵ ਹੈਗਾ। ਮੀਨਸ ਪਰਸਨ ਜਿਹੜਾ ਹੈਗਾ ਉਹਦਾ ਡਾਇਗਨੋਸ ਕਨਫਰਮ ਹੋ ਜਾਏਗਾ ਕਿ ਉਹ ਮਾਈਸੀਨੀਆ ਗ੍ਰੈਵਿਸ ਦਾ ਜਿਹੜਾ ਹੈਗਾ ਪੇਸ਼ੈਂਟ ਹੈਗਾ, ਠੀਕ ਹੈ। ਸੋ ਐਂਡਰੋਪੀਅਮ ਡਰਗ ਦੇ ਕਾਫੀ ਸਾਰੇ ਸਾਈਡ ਇਫੈਕਟਸ ਹੁੰਦੇ ਆ, ਠੀਕ ਹੈ। ਤਾਂ ਸਾਈਡ ਇਫੈਕਟਸ ਆਪਣੇ ਕੋਲ ਕੀ ਹੁੰਦੇ ਆ, ਲਾਈਕ ਬ੍ਰੈਡੀਕਾਰਡੀਆ, ਸਵੈਟਿੰਗ ਐਂਡ ਕ੍ਰੈਂਪਿੰਗ, ਠੀਕ ਹੈ। ਤਾਂ ਇਹਨਾਂ ਤੋਂ ਸਾਈਡ ਇਫੈਕਟਸ ਨੂੰ ਕੰਟਰੋਲ ਕਰਨ ਲਈ ਆਪਾਂ ਐਂਟੀਡੋਟ ਜਿਹੜਾ ਯੂਜ਼ ਕਰਦੇ ਹਾਂ, ਡੈਟ ਇਜ਼ ਐਟਰੋਪਿਨ 0.4 mg ਜਿਹੜਾ ਹੈਗਾ ਆਪਾਂ ਉਹ ਇੰਜੈਕਟ ਕਰਨਾ ਪੇਸ਼ੈਂਟ ਦੇ, ਠੀਕ ਹੈ। ਨੈਕਸਟ ਆਪਾਂ MRI ਵਗੈਰਾ ਪਰਫੋਰਮ ਕਰਵਾਉਣਾ ਪਰਸਨ ਦਾ, ਠੀਕ ਹੈ। ਬਲੱਡ ਇਨਵੈਸਟੀਗੇਸ਼ਨਸ ਪਰਫੋਰਮ ਕਰਵਾਉਣੇ ਆ ਪਰਸਨ ਦੇ, ਠੀਕ ਹੈ। ਦੈਨ ਨੈਕਸਟ ਆਪਣੇ ਕੋਲ ਆ ਗਿਆ ਸੀ ਮੈਡੀਕਲ ਮੈਨੇਜਮੈਂਟ ਦੇ ਵਿੱਚ ਐਂਟੀਕੋਲਿਨ ਸਿਟਰੇਜ਼ ਏਜੰਟਸ ਦੇਣੇ ਆ ਪੇਸ਼ੈਂਟ ਨੂੰ, ਠੀਕ ਹੈ। ਦੈਨ ਇਮਿਊਨੋਲੋਜੀਕਲ ਸਪਰੈਸਿਵ ਡਰੱਗਸ ਦੇਣੀਆਂ ਨੇ ਪਰਸਨ ਨੂੰ, ਸੋ ਦੈਟ ਕਿ ਜਿਹੜੇ ਐਕਸੈਸਿਵ ਐਂਟੀਬੋਡੀਜ਼ ਪ੍ਰੋਡਿਊਸ ਹੋ ਰਹੀਆਂ ਨੇ ਉਹ ਐਂਟੀਬੋਡੀਜ਼ ਦੀ ਪ੍ਰੋਡਕਸ਼ਨ ਜਿਹੜੀ ਹੈਗੀ ਆ ਰਿਡਿਊਸ ਹੋ ਸਕੇ, ਠੀਕ ਹੈ। ਸਾਈਟੋਟੌਕਸਿਕ ਮੈਡੀਕੇਸ਼ਨ ਦੇਣੀਆਂ ਨੇ, ਫੋਰ ਐਗਜ਼ਾਮਪਲ ਅਜ਼ੈਥ੍ਰੋਪੋਰੀਨ, ਸਾਈਕਲੋਫੋਸਫਾਮਾਈਡ, ਸਾਈਕਲੋਸਫੋਰੀਨ ਰਿਡਿਊਸ ਦਾ ਸਰਕੂਲੇਟਿੰਗ ਐਂਟੀਬੋਡੀਜ਼। ਦੈਨ ਪਲਾਜ਼ਮਾ ਫੈਰੇਸਿਸ ਪਰਫੋਰਮ ਕਰਵਾਉਣਾ ਪੇਸ਼ੈਂਟ ਦਾ, ਠੀਕ ਹੈ। ਪਲਾਜ਼ਮਾ ਫੈਰੇਸਿਸ ਦੇ ਵਿੱਚ ਕੀ ਕਰਨਾ, ਜਿਹੜਾ ਪਲਾਜ਼ਮਾ ਹੈਗਾ ਉਹ ਵਿਡਰੋ ਕਰਨਾ ਆਪਾਂ ਕਲਾਇੰਟ ਦੇ ਵਿੱਚੋਂ, ਠੀਕ ਹੈ। ਦੈਨ ਉਹਦੇ ਵਿੱਚੋਂ ਕੀ ਕਰਨਾ ਆਪਾਂ, ਜਿਹੜੀਆਂ ਐਂਟੀਬੋਡੀਜ਼ ਹੈਗੀਆਂ ਪਲਾਜ਼ਮਾ 'ਚੋਂ ਉਹ ਸੈਪਰੇਟ ਕਰ ਲੈਣੀਆਂ ਔਰ ਪਲਾਜ਼ਮਾ ਦੁਬਾਰਾ ਰੀਇਨਫਿਊਜ਼ ਕਰ ਦੇਣਾ, ਠੀਕ ਹੈ। ਡੈਟ ਇਜ਼ ਪਲਾਜ਼ਮਾ ਫੈਰੇਸਿਸ। ਔਰ ਸਰਜੀਕਲ ਮੈਨੇਜਮੈਂਟ ਦੇ ਵਿੱਚ ਆਪਾਂ ਕੀ ਕਰਨਾ, ਪਰਸਨ ਦੀ ਥਾਇਮੈਕਟਮੀ ਪਰਫੋਰਮ ਕਰਵਾਉਣੀ ਹੈ, ਠੀਕ ਹੈ। ਮੀਨਸ ਰਿਮੂਵਲ ਆਫ ਦਾ ਥਾਈਮਸ ਗਲੈਂਡ। ਨੈਕਸਟ ਕੰਪਲੀਕੇਸ਼ਨਸ ਆ ਗਈਆਂ। ਕੰਪਲੀਕੇਸ਼ਨ ਦੇ ਵਿੱਚ ਮਾਈਸੀਨੀਆ ਕ੍ਰਾਈਸਿਸ ਔਰ ਕੋਲਿਨਰਜਿਕ ਕ੍ਰਾਈਸਿਸ ਆ ਗਿਆ, ਠੀਕ ਹੈ। ਇਹ ਤੁਹਾਡੀ ਅਸਾਈਨਮੈਂਟ ਹੈ, ਮਾਈਸੀਨੀਆ ਕ੍ਰਾਈਸਿਸ ਔਰ ਕੋਲਿਨਰਜਿਕ ਕ੍ਰਾਈਸਿਸ ਦੇ ਵਿੱਚ ਮੀਨਸ ਇਹਨਾਂ ਦੇ ਵਿੱਚ ਡਿਫਰੈਂਸ ਜਿਹੜਾ ਹੈਗਾ ਤੁਸੀਂ ਉਹ ਫਾਈਂਡ ਆਊਟ ਕਰਨਾ। ਦੈਟਸ ਇਟ, ਦੈਟਸ ਆਲ ਅਬਾਊਟ ਮਾਈਸੀਨੀਆ ਗ੍ਰੈਵਿਸ। ਥੈਂਕ ਯੂ ਸਟੂਡੈਂਟਸ।